हलारे नी ला शर्तां यार तेरा ठोके ते बड़े सवारे नी। ਹੈਲੋ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਕੰਗਸਟੇਟਸ। ਅਸੀਂ ਅੱਜ ਗੱਲਬਾਤ ਕਰਾਂਗੇ ਇੱਦਾਂ ਦੀ ਵੀਡੀਓ ਕਿੱਦਾਂ ਤਿਆਰ ਕਰਨੀ ਹੈ। ਅਤੇ ਸਾਡੀ ਵੀਡੀਓ ਨੂੰ ਪੂਰਾ ਦੇਖ ਲਿਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਤੁਹਾਨੂੰ ਆਹ ਬੜਾ ਇਫੈਕਟ ਵੀ ਵੀਡੀਓ ਦੇ ਵਿੱਚ ਮਿਲ ਜਾਊਗਾ। ਅਤੇ ਵੀਡੀਓ ਨੂੰ ਪੂਰਾ ਦੇਖ ਲਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਸਭ ਤੋਂ ਪਹਿਲਾਂ ਤੁਸੀਂ ਆਪਣਾ ਕਾਈਨਮਾਸਟਰ ਓਪਨ ਕਰ ਲੈਣਾ। ਕਾਈਨਮਾਸਟਰ ਓਪਨ ਹੋਣ ਤੋਂ ਬਾਅਦ ਤੁਸੀਂ ਪਲੱਸ 'ਤੇ ਕਲਿੱਕ ਕਰ ਦੇਣਾ ਅਤੇ 1.1 ਵਾਲਾ ਸਾਈਜ਼ ਲੈ ਲੈਣਾ। 1.1 ਵਾਲਾ ਸਾਈਜ਼ ਲੈਣ ਤੋਂ ਬਾਅਦ ਫਿਰ ਤੁਸੀਂ ਆਪਣੀ ਫੋਟੋ ਲੈ ਲੈਣੀ ਹੈ ਜਿੱਥੇ ਤੁਸੀਂ ਵੀਡੀਓ ਤਿਆਰ ਕਰਨੀ ਹੈ। ਫੋਟੋ ਸਾਡੀ ਪਹਿਲਾਂ ਹੀ 1.1 ਸਾਈਜ਼ ਦੀ ਹੈ। ਉਸ ਤੋਂ ਬਾਅਦ ਅਸੀਂ ਟਾਈਮਿੰਗ ਇਹਦੀ 30 ਸੈਕਿੰਡ ਤੱਕ ਕਰ ਦਿੰਦੇ ਹਾਂ। 30 ਸੈਕਿੰਡ ਤੱਕ ਕਰਨ ਤੋਂ ਬਾਅਦ ਤੁਸੀਂ ਲੇਅਰ 'ਤੇ ਕਲਿੱਕ ਕਰਨਾ ਅਤੇ ਆਪਣਾ ਬਾਰਡਰ ਲੈ ਲੈਂਦੇ ਹਾਂ। ਅਸੀਂ ਉਹ ਸੱਚ ਉਹ ਲੈ ਲੈਂਦੇ ਹਾਂ, ਬਾਰਡਰ ਹੀ ਲੈਣਾ। ਬਲੈਕ ਕਲਰ ਵਾਲਾ ਬਾਰਡਰ ਹੈ, ਇਹ ਤੁਹਾਡਾ ਸਹੀ ਤਰ੍ਹਾਂ ਇੱਦਾਂ ਹੋ ਜਾਏਗਾ। ਉਸ ਤੋਂ ਬਾਅਦ ਤੁਸੀਂ ਇਹਨੂੰ ਵੱਡਾ ਕਰਕੇ ਇੱਦਾਂ ਸੈੱਟ ਕਰ ਦੇਣਾ। ਉਸ ਤੋਂ ਬਾਅਦ ਥੱਲੇ ਵਾਲੀ ਦੀ ਟਾਈਮਿੰਗ ਤੁਸੀਂ ਐਂਡ ਤੱਕ ਕਰ ਦੇਣੀ ਹੈ। ਐਂਡ ਤੱਕ ਕਰਨ ਤੋਂ ਬਾਅਦ ਤੁਸੀਂ ਫਿਰ ਸ਼ੁਰੂ 'ਚ ਆ ਜਾਣਾ। ਸ਼ੁਰੂ 'ਚ ਆਉਣ ਤੋਂ ਬਾਅਦ ਤੁਸੀਂ ਲੇਅਰ 'ਤੇ ਕਲਿੱਕ ਕਰਨਾ ਅਤੇ ਲੇਅਰ 'ਤੇ ਕਲਿੱਕ ਕਰਨ ਤੋਂ ਬਾਅਦ ਅਸੀਂ ਆਪਣਾ ਲੋਗੋ ਲਗਾ ਲੈਂਦੇ ਹਾਂ ਜਿਹੜਾ ਵੀਡੀਓ 'ਤੇ ਲਗਾਉਂਦੇ ਹਾਂ। ਆਹ ਬੜਾ ਲੋਗੋ ਲਗਾ ਲੈਂਦੇ ਹਾਂ ਅਤੇ ਇਹਦੀ ਟਾਈਮਿੰਗ ਐਂਡ ਤੱਕ ਕਰ ਦਿੰਦੇ ਹਾਂ। ਇਹਦੀ ਟਾਈਮਿੰਗ ਐਂਡ ਤੱਕ ਕਰਨ ਤੋਂ ਬਾਅਦ ਤੁਸੀਂ ਇਹਨੂੰ ਛੋਟਾ ਕਰ ਦੇਣਾ ਅਤੇ ਉੱਤੇ ਸੈੱਟ ਕਰ ਦੇਣਾ। ਇੱਦਾਂ ਨਹੀਂ ਕਰਨਾ। ਉਸ ਤੋਂ ਬਾਅਦ ਕੀ 'ਤੇ ਕਲਿੱਕ ਕਰਕੇ ਪਲੱਸ 'ਤੇ ਕਰ ਦੇਣਾ। ਪਲੱਸ 'ਤੇ ਕਰਨ ਤੋਂ ਬਾਅਦ ਤੁਸੀਂ ਇਹਨੂੰ ਥੱਲੇ ਲੈ ਜਾਣਾ। ਉਸ ਤੋਂ ਬਾਅਦ ਫਿਰ ਅੱਗੇ ਕਰਕੇ ਪਲੱਸ 'ਤੇ ਕਰਕੇ ਫਿਰ ਇੱਧਰ ਲੈ ਜਾਣਾ। ਫਿਰ ਅੱਗੇ ਕਰਕੇ ਤੁਸੀਂ ਪਲੱਸ 'ਤੇ ਕਰਨਾ ਥੱਲੇ ਲੈ ਕੇ ਜਾਣਾ। ਉਸ ਤੋਂ ਬਾਅਦ ਅਸੀਂ ਐਂਡ 'ਤੇ ਪਲੱਸ 'ਤੇ ਕਰਕੇ ਇਹਨੂੰ ਉੱਤੇ ਲੈ ਜਾਂਦੇ ਹਾਂ। ਇੱਦਾਂ ਲੈ ਕੇ ਜਾਣ ਤੋਂ ਬਾਅਦ ਅਸੀਂ ਆਪਣਾ ਦੂਸਰਾ ਲੋਗੋ ਲਗਾ ਲੈਂਦੇ ਹਾਂ ਜਿਹੜਾ ਅਸੀਂ ਅੱਗੇ ਵੀ ਲਗਾਉਂਦੇ ਹਾਂ। ਆਹ ਤੁਸੀਂ ਦੇਖ ਸਕਦੇ ਹੋ ਸਾਡਾ ਨਵੀਂ ਤਰ੍ਹਾਂ ਦਾ ਲੋਗੋ ਹੈ। ਆਹ ਤੁਸੀਂ ਦੇਖ ਸਕਦੇ ਹੋ ਆਹ ਲੋਗੋ ਅਸੀਂ ਅੱਜ ਲਗਾਵਾਂਗੇ। ਇਹ ਲੋਗੋ ਨੂੰ ਲੈ ਕੇ ਅਸੀਂ ਇਹਨੂੰ ਛੋਟਾ ਕਰ ਦਾਂਗੇ ਅਤੇ ਇੱਥੇ ਕੁ ਸੈੱਟ ਕਰ ਦਿੰਦੇ ਹਾਂ। ਇੱਥੇ ਕੁ ਸੈੱਟ ਕਰਨ ਤੋਂ ਬਾਅਦ ਫਿਰ ਤੁਸੀਂ ਸ਼ੁਰੂ ਚੱਲ ਜਾਣਾ ਅਤੇ ਆਪਣਾ ਬਲੈਕ ਸਕਰੀਨ ਸਟੇਟਸ ਲੈ ਲੈਂਦੇ ਹਾਂ। ਉਸ ਤੋਂ ਬਾਅਦ ਥੱਲੇ ਜਾਣ ਤੋਂ ਬਾਅਦ ਅਸੀਂ ਸਕਰੀਨ ਕਰ ਦਾਂਗੇ ਇਹਨੂੰ। ਸਕਰੀਨ ਕਰਨ ਤੋਂ ਬਾਅਦ ਦੇਖ ਸਕਦੇ ਹੋ ਤੁਹਾਡੇ ਇੱਦਾਂ ਦੀਆਂ ਲਾਈਨਾਂ ਆ ਜਾਣਗੀਆਂ। ਉਸ ਤੋਂ ਬਾਅਦ ਅਸੀਂ ਇਹਨੂੰ ਛੋਟਾ ਕਰਕੇ ਇਹਦੇ ਹਿਸਾਬ ਨਾਲ ਜਿੱਥੇ ਕਿ ਤੁਸੀਂ ਸੈੱਟ ਕਰਨਾ ਦੇਖ ਲੈਂਦੇ ਹਾਂ। ਅਸੀਂ ਇਹਦੇ ਹਿਸਾਬ ਨਾਲ ਅਸੀਂ ਸੈੱਟ ਕਰਾਂਗੇ। ਇੱਦਾਂ ਤੁਸੀਂ ਇਹਨੂੰ ਸੈੱਟ ਕਰ ਦਿੰਦੇ। ਠੀਕ ਹੈ, ਤੁਹਾਡਾ ਸੈੱਟ ਹੋ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਤੁਹਾਡਾ ਇਹ ਇੱਦਾਂ ਚੱਲੇਗਾ। ਉਸ ਤੋਂ ਬਾਅਦ ਤੁਸੀਂ ਆਪਣਾ ਸਟੇਟਸ ਪੂਰਾ ਚਲਾ ਕੇ ਦੇਖ ਲੈਣਾ ਕਿ ਸਹੀ ਤਰ੍ਹਾਂ ਚੱਲ ਰਿਹਾ ਹਨ। ਜਦੋਂ ਤੱਕ ਤੁਹਾਨੂੰ ਪਤਾ ਲੱਗ ਜਾਏ ਸਹੀ ਤਰ੍ਹਾਂ ਚੱਲ ਰਿਹਾ, ਉਸ ਤੋਂ ਬਾਅਦ ਅਸੀਂ ਇਹਨੂੰ ਸਹੀ ਤਰ੍ਹਾਂ ਇਹਦੀ ਪਿਛਲਾ ਹਿੱਸਾ ਕੱਢ ਦਾਂਗੇ ਫੋਟੋ ਦਾ। ਉਸ ਤੋਂ ਬਾਅਦ ਅਸੀਂ ਲੇਅਰ 'ਤੇ ਕਲਿੱਕ ਕਰਾਂਗੇ ਅਤੇ ਆਪਣਾ ਇਫੈਕਟ ਲੈ ਲਾਂਗੇ। ਇਹਦਾ ਲਿੰਕ ਵੀਡੀਓ ਥੱਲੇ ਪਿਆ, ਉੱਥੇ ਜਾ ਕੇ ਤੁਸੀਂ ਡਾਊਨਲੋਡ ਕਰ ਲਿਓ। ਆ ਰਿਹਾ ਇਫੈਕਟ ਅਤੇ ਇਹਨੂੰ ਇੱਦਾਂ ਕਰ ਦਿੰਦੇ ਹਾਂ। ਫੁੱਲ ਸਕਰੀਨ ਕਰ ਦਿੰਦੇ। ਉਸ ਤੋਂ ਬਾਅਦ ਤੁਸੀਂ ਥੱਲੇ ਚੱਲ ਜਾਣਾ ਅਤੇ ਇੱਥੋਂ ਵੀ ਸਕਰੀਨ ਕਰ ਦੇਣਾ। ਸਕਰੀਨ ਕਰਨ ਤੋਂ ਬਾਅਦ ਤੁਸੀਂ ਚਲਾ ਕੇ ਦੇਖ ਸਕਦੇ ਹੋ ਕਿੰਨਾ ਘੈਂਟ ਸਟੇਟਸ ਲੱਗ ਰਿਹਾ। ਇਹ ਇਫੈਕਟ ਵੀ ਵੀਡੀਓ ਥੱਲੇ ਪਿਆ, ਉੱਥੋਂ ਤੁਸੀਂ ਡਾਊਨਲੋਡ ਕਰ ਲਿਓ ਅਤੇ ਵੀਡੀਓ ਆਪਣੀ ਤਿਆਰ ਕਰ ਲੈਣੀ ਹੈ। ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਹਾਂ ਵੀਡੀਓ ਕਿੱਦਾਂ ਲੱਗ ਰਹੀ ਹੈ। ਠੀਕ ਹੈ, ਉਸ ਤੋਂ ਬਾਅਦ ਅਸੀਂ ਵੀਡੀਓ ਨੂੰ ਸੇਵ ਕਰ ਲਾਂਗੇ। ਇੱਦਾਂ ਤੁਹਾਡੀ ਵੀਡੀਓ ਸੇਵ ਹੋਣੀ ਸ਼ੁਰੂ ਹੋ ਜਾਏਗੀ। ਆਹ ਤੁਹਾਡੀ ਵੀਡੀਓ ਤਿਆਰ ਹੋ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅੱਗੇ ਦੀਆਂ ਵੀਡੀਓ ਦੇ ਨੋਟੀਫਿਕੇਸ਼ਨ ਲਈ। ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ।